स्वागत है किसान वीरो तुहाडा यूट्यूब चैनल सिद्क डेयरी फार्मिंग दे विच। किसान वीरो अज जिहड़ी वीडियो बना रहे हैं वह तुसी ये सामने जिहड़ा वधदा झोटा देख के बहुते वीर समझ गए होणगे पिंड रोडे दी है। दोस्तों रोडे पिंड दे विच एक ब्लड लाइन जिहड़ी नीली रावी दी चलदी है, इत्थे बहुत सारे नीली रावी नसल दे झोटे जिहड़े आ उह कई मेले जिते है, भावें उह PDF जगराऊं दे विच लगदा होवे जां नैशनल लाइव स्टॉक चैंपियनशिप जिहड़ी वख-वख जिलिआं दे विच पहिलां मुक्तसर च उदू बाद च अलग अलग जिलिआं च लगदी रही है। सो सारे मेलिआं दे विच दोस्तो इस पिंड दे विचों गए हुए पशु कोई ना कोई नाम जरूर प्राप्त करते हैं। ये झोटा जी का नाम बादशाह है, ये दोस्तो ये भी चैंपियन बनया हुआ पूरे उत्तरी भारत का, ये मतलब नीली रावी नसल दे विच आल इंडिया चैंपियन झोटा है। इन्हां दे इस फार्म दे विचों कई महंगीआं मझां भी दोस्तों वेख के गईआं, उन्हां दीआं वीडियो चैनलों उत्ते पईआं। अज दोस्तो जिहड़ी वीडियो बना रहे हैं वो आपां तुहानूं ये तीन मझां जिहड़ीआं बाई जी होरां कोल इस टाइम फॉर सेल आ विकाऊ आ ये दिखाउणीआं, एक कट्टी है छोटी उम्र दे विच ये भी इन्हां ने वेचणी है। आओ दोस्तों बाई जी उन्हां नाल गलबात करदे आ ते वीडियो नूं अगे शुरू करदे आ। बाई सत श्री अकाल। सत श्री अकाल जी। अपना नाम दस दो जी एक बार। जगजीत सिंह जग्गा रोडे जी। जगजीत सिंह, अच्छा थोड़ी जी इनफॉरमेशन लेनी, जिहड़ा अपना झोटा है किहड़े साल चैंपियन बनिया सी? ਇਹ ਬਾਈ ਜੀ 2010 ਤੋਂ ਲੱਗ ਕੇ 2014 ਤੱਕ ਇੰਟਰਨੈਸ਼ਨਲ ਚੈਂਪੀਅਨ ਚਾਰ ਵਾਰੀ ਬਣਿਆ, ਜੋ ਕਿ ਯੁਵਰਾਜ ਨੂੰ ਵੀ ਜਿੱਤਿਆ ਹੋਇਆ, ਖਲੀ ਨੂੰ ਵੀ ਜਿੱਤਿਆ ਹੋਇਆ, ਅਤੇ ਨੀਲੀ ਰਾਵੀ ਦੇ ਵਿੱਚ ਵੀ ਚਾਰ ਵਾਰੀ ਚੈਂਪੀਅਨ ਰਿਹਾ ਅਤੇ 3 ਵਾਰੀ PDF 'ਤੇ ਚੈਂਪੀਅਨ ਰਿਹਾ। ਠੀਕ ਹੈ, ਮਤਲਬ 6-7 ਵਾਰਾਂ ਇਹ ਚੈਂਪੀਅਨ ਬਣਿਆ। ਹਾਂਜੀ। ਅਤੇ ਇਹ ਮਤਲਬ ਜਿਹੜਾ ਪੂਰੇ ਪਸ਼ੂਆਂ ਦੇ ਵਿੱਚੋਂ ਭਾਵੇਂ ਮੁਰਾ ਨਸਲ ਦੇ ਭਾਵੇਂ ਨੀਲੀ ਰਾਵੀ ਦੇ ਉਹਨਾਂ 'ਚੋਂ ਵੀ ਇਹ ਚੈਂਪੀਅਨ ਬਣਿਆ? ਇਹ ਉਹਨਾਂ 'ਚੋਂ ਵੀ 3 ਵਾਰੀ ਚੈਂਪੀਅਨ ਮੁਕਤਸਰ ਸਾਹਿਬ 'ਤੇ ਰਿਹਾ ਜੀ, 2011-12-14 ਦੇ ਵਿੱਚ। ਠੀਕ ਹੈ। अच्छा अज आपां वीडियो जिहड़ी मेन बनाउणी उहदे च आपां तीन मझां दिखाउणियां। हांजी। पहले नंबर वाली मझ बारे दस्सो, ने 91 सूए सूणा। भाई जी पहले नंबर वाली जिहड़ी मझ है, इहने तीजे सूए सूणा। ठीक है। इह बादशाह दी धी है, इह अपने घर दी मझ है। ठीक है। इहने दूजे सूए 20+ दुध दित्ता जी। दूजे सूए 20+ दुध दित्ता है। हांजी। जे ऐरकी जिहने वी मेरे कोल चवा के ले जाणी है 23+ चवा के दे दूंगा, जे अज लैणी है फिर उहदी मर्जी है, फिर कोई गरंटी नहीं। ठीक है। जे घर मेरे चवा के ले जावे मैं 23+ करके दूंगा जी। ठीक है, मतलब जे थोड़े नाल सौदा कोई 20+ दा कर ले ते उदों बाद तुसीं उहनूं 20+ तैयार कर दोगे? तैयार करके चवा के देवांगे जी। ठीक है। ते इहदा रेट बाई जी आपां की करांगे? इहदा रेट बाई जी करांगे आपां मौके ते जी। मौके ते करांगे। अच्छा गब्बण अगे हुण किहड़े सान तों है? ਇਹ ਗੱਬਣ ਬਾਈ ਜੀ ਕੋਹੇ ਨੂਰ ਤੋਂ ਹੈ। ਕੋਹੇ ਨੂਰ ਜਿਹੜਾ ਚੂਰ ਚੱਕ ਦੇ ਵਿੱਚ? ਚੂਰ ਚੱਕ ਦੇ ਵਿੱਚ। ਠੀਕ ਹੈ। ਉਸ ਤੋਂ ਗੱਬਣ ਹੈ। ਹਾਂਜੀ। ਤੇ ਕਿੰਨੇ ਕੁ ਦਿਨ ਰਹਿੰਦੀ ਹੈ ਸੂਨ ਚ? ਇਹਦੇ ਚ 4-5 ਦਿਨ ਰਹਿ ਗਏ ਜੀ। 4-5 ਦਿਨ ਹਜੇ ਰਹਿੰਦੇ? ਹਾਂਜੀ ਹਾਂਜੀ ਬਾਈ ਜੀ। ਤੇ ਇਹ ਕਿਤੇ ਆਪਾਂ ਇਹਦੀ ਚਵਾਈ ਵਗੈਰਾ ਜਾਂ ਰਿਕਾਰਡ ਕੋਈ ਸਰਟੀਫਿਕੇਟ ਵਗੈਰਾ ਬਣਵਾਇਆ? ਨਹੀਂ ਬਾਈ ਜੀ, ਇਹ ਇਦਾਂ ਵੀ ਇਹ ਸੂਈ ਹੈ, ਸਰੋਤੇ ਰਹਿੰਦੀ ਹਰ ਵਾਰੀ। ਠੀਕ ਹੈ, ਮਤਲਬ ਮੇਲਾ ਤੋਂ 8 ਮਹੀਨੇ ਸੂਨ ਦੀ ਮੇਲਾ ਕੋਈ ਹੁੰਦਾ ਨੀਗਾ। ਠੀਕ ਹੈ। ਤੇ ਬਾਹਲੇ ਵਾਰੀ ਹੀਰ ਨਘਾ ਕੇ ਫਿਰ ਗਾਂ ਨੂੰ ਪਸ਼ੂ ਹੀਰ ਚ ਆਉਂਦਾ ਨੀ ਜੀ। ਸਹੀ ਹੈ ਜੀ। ਹਾਂਜੀ ਦੋਸਤੋ, ਮੱਝ ਐਕਸਟਰਾਆਰਡਨਰੀ ਹੈ, ਇਹਨਾਂ ਦੇ ਆਪਦੇ ਝੋਟੇ ਬਾਦਸ਼ਾਹ ਦੀ ਧੀ ਹੈ। ਕੱਦ ਘੱਟ ਦੋਸਤੋ ਵੀਡੀਓ 'ਚੋਂ ਅੰਦਾਜ਼ਾ ਲਾ ਲਓ ਤੁਸੀਂ, ਬਾਕੀ ਤੋਰ ਕੇ ਤੁਹਾਨੂੰ ਜ਼ਰੂਰ ਦਿਖਾਵਾਂਗੇ। ਇਹਦਾ ਜਿਹੜੇ ਪੁੜੇ ਆ ਦੋਸਤੋ ਉਹਨਾਂ ਦੀ ਤੁਸੀਂ ਪਹਿਲਾਂ ਤਾਂ ਲੰਬਾਈ ਦੇਖ ਲਓ ਕਿੰਨੀ ਕੁ ਹੈ, ਅਤੇ ਚੌੜਾਈ ਦਾ ਅੰਦਾਜ਼ਾ ਵੀ ਦੋਸਤੋ ਵੀਡੀਓ 'ਚੋਂ ਤੁਸੀਂ ਲਾ ਲਓ। ਹੱਦੋਂ ਬਹੁਤ ਜ਼ਿਆਦਾ ਜਿਹੜੀ ਇਹਦੀ ਲੰਬਾਈ ਆ ਪੁੜਿਆਂ ਦੀ, ਕੱਦ ਘੱਟ ਬਹੁਤ ਹੈ। ਖੋਲ੍ਹ ਲਿਓ ਇਹਨੂੰ ਬਾਈ ਜੀ ਮਾੜਾ ਜਿਹਾ। ਆਰਡਰ ਜਿਹੜਾ ਦੋਸਤੋ, ਕਿਉਂਕਿ ਇਹ ਵੱਡੇ ਕੱਦ ਦੀ ਹੈ, ਉੱਤੋਂ ਹਵਾਨਾ ਸ਼ੁਰੂ ਹੁੰਦਾ, ਉਹ ਤੁਸੀਂ ਵੀਡੀਓ ਦੇ ਵਿੱਚ ਦੋਸਤੋ ਦੇਖ ਹੀ ਲੈਣਾ। ਉੱਪਰੋਂ ਲਗਭਗ ਸੂ ਤੋਂ ਲੈ ਕੇ ਥੱਲੇ ਤੱਕ ਹਵਾਨਾ ਇਹਦਾ ਆਉਂਦਾ, ਥਣ ਬਹੁਤ ਸੋਹਣੇ ਹੈ। ਅੱਖ ਦੋਸਤੋ ਕਾਲੀ ਹੈ, ਬਾਕੀ ਜੋ ਇਹਦਾ ਰੰਗ ਰੂਪ ਆ ਤੁਹਾਡੀਆਂ ਮਤਲਬ ਵੀਡੀਓ ਦੇ ਵਿੱਚ ਸਭ ਦੇ ਸਾਹਮਣੇ ਹੈ। ਅਗਲੇ ਪੈਰਾਂ ਦੇ ਉੱਤੇ ਵੀ ਵਾਈਟ ਨਿਸ਼ਾਨ ਹੈ, ਪਿਛਲੇ ਪੈਰ ਵੀ ਤੁਸੀਂ ਦੇਖ ਰਹੇ ਹਾਂ, ਪੂਛ ਵੀ ਦੇਖ ਰਹੇ ਹਾਂ। ਬਾਕੀ ਜਿਹੜਾ ਮੇਨ ਗੱਲ ਦੋਸਤੋ ਹੁੰਦੀ ਹੈ ਕਿਸੇ ਵੀ ਮੱਝ ਦੇ ਲਈ ਉਹਦਾ ਦੁੱਧ, ਉਹ ਬਾਈ ਜੀ ਹੋਰੀ ਫੁੱਲ ਗਰੰਟੀ ਕਰਦੇ ਆ। ਬੇਸ਼ੱਕ ਤੁਸੀਂ 20+ ਦਾ ਦੁੱਧ ਮੰਨ ਕੇ ਇਹਨਾਂ ਨਾਲ ਸੌਦਾ ਕਰ ਲਓ, ਜਦੋਂ ਦੁੱਧ ਤਿਆਰ ਹੋ ਜਾਂਦਾ ਤਾਂ ਉਦੋਂ ਬਾਅਦ 'ਚ ਦੋਸਤੋ ਤੁਸੀਂ ਇਹ ਮੱਝ ਇੱਥੋਂ ਲਿਜਾ ਸਕਦੇ ਹੋ। ਬਹੁਤ ਭਾਰੀ ਮੱਝ ਆ ਦੋਸਤੋ, ਤੀਜੇ ਸੂਏ ਸੋਹਣਾ ਹੈ। ਆਰਡਰ ਕੁਆਲਿਟੀ ਹਵਾਨਾ ਜੋ ਕੁਛ ਹੈ ਉਹ ਤੁਸੀਂ ਵੀਡੀਓ ਦੇ ਵਿੱਚ ਦੋਸਤੋ ਦੇਖ ਰਹੇ ਹਾਂ। ਸਿੰਘ ਥੋੜ੍ਹਾ ਜਿਹਾ ਖੁੱਲ੍ਹਾ ਜ਼ਰੂਰ ਆ ਦੋਸਤੋ, ਬਾਕੀ ਜਿਹੜਾ ਮੂੰਹ ਮੱਥਾ ਹੈ ਉਹ ਜੱਚਦਾ, ਕਿਉਂਕਿ ਭਾਰੀਆਂ ਮੱਝਾਂ ਦੇ ਜੇ ਸਿੰਘ ਥੋੜ੍ਹਾ ਬਹੁਤਾ ਖੁੱਲ੍ਹਾ ਵੀ ਹੋਊਗਾ ਤਾਂ ਉਹ ਜੱਚਦਾ ਰਹਿੰਦਾ, ਛੋਟੀ ਮੱਝ ਦਾ ਜਿਹੜਾ ਸਿੰਘ ਖੁੱਲ੍ਹਾ ਉਹ ਦੋਸਤੋ ਨਹੀਂ ਜੱਚਦਾ, ਦੇਖ ਸਕਦੇ ਹਾਂ। ਥਣ ਤੁਸੀਂ ਦੇਖ ਲਓ, ਬਾਕੀ ਜਿਹੜਾ ਦੁੱਧ ਵਾਲਾ ਪਸ਼ੂ ਹੈ ਦੋਸਤੋ ਉਹਦਾ ਹਵਾਨਾ ਜਿਹੜਾ ਉਹ ਦੱਸਦਾ ਹੁੰਦਾ, ਉਹ ਤੁਸੀਂ ਵੀਡੀਓ ਦੇ ਵਿੱਚੋਂ ਦੇਖ ਹੀ ਰਹੇ ਹਾਂ। ਉੱਪਰੋਂ ਸ਼ੁਰੂ ਹੋ ਕੇ ਥੱਲੇ ਤੱਕ ਹਵਾਨਾ ਜਿਹੜਾ ਉਹ ਆਉਂਦਾ। ਇਦੋਂ ਅੱਗੇ ਇੱਕ ਹੋਰ ਮੱਝ ਆ ਬਾਈ ਜੀ ਹੋਰਾਂ ਕੋਲ, ਉਹਦੇ ਬਾਰੇ ਵੀ ਪਤਾ ਕਰਦੇ ਹਾਂ। ਬਾਈ ਜੀ ਇਹ 2 ਨੰਬਰ ਵਾਲੀ ਮੱਝ 99 ਸੂਏ ਸੂਣਾ ਨੇ? ਇਹ ਬਾਈ ਜੀ 2 ਨੰਬਰ ਵਾਲੀ ਮੱਝ ਨੇ, 4 ਸੂਏ ਸੂਣਾ।
15 ਪਲਾਸੇ ਦਾ ਦੁੱਧ ਹੈ। ਠੀਕ ਹੈ। ਡੇਢ ਮਹੀਨਾ ਇਹਦੇ ਸੂਨ ਚ ਰਹਿੰਦਾ ਜੀ। ਡੇਢ ਮਹੀਨਾ ਸੂਨ ਚ ਰਹਿੰਦਾ। ਇਹ ਆਪਣੀ ਖਰੀਦੀ ਹੈ ਕਿ ਆਪਣੇ ਫਾਰਮ? ਨਹੀਂ, ਇਹ ਆਪਣੀ ਖਰੀਦੀ ਹੋਈ ਹੈ ਜੀ। ਠੀਕ ਹੈ। ਤੇ ਇਹਦਾ ਰੇਟ ਕੀ ਕਰਦੇ? ਇਹਦਾ ਰੇਟ 70,000 ਰੁਪਇਆ ਜੀ। 70,000 ਰੇਟ ਹੈ। ਹਾਂਜੀ। ਦੋਸਤੋ ਇਹ ਵੀ ਤੁਹਾਨੂੰ ਦਿਖਾ ਦਿੰਦੇ, ਇਹਦਾ ਪਤਾ ਕੁਛ ਕਿਹੜੇ ਥਾਂ ਤੋਂ ਗੱਬਣਾ? ਇਹ ਮੰਦਰ ਦੇ ਸੁਖਮੰਦਰ ਸਿੰਘ ਜਿਹੜਾ ਕੋਠਿਆਂ ਤੋਂ ਉਹਦੇ ਥਾਂ ਤੋਂ ਗੱਬਣਾ। ਠੀਕ ਹੈ। ਜਿਹੜਾ ਰੋਟੇ ਪਿੰਡ ਦੇ ਵਿੱਚ ਸਾਨ ਸੁਖਮੰਦਰ ਬਾਈ ਕੋਲ। ਹਾਂਜੀ, ਉਹਨਾਂ ਤੋਂ ਗੱਬਣਾ। ਠੀਕ ਹੈ। ਖੋਲੋ ਇਹਨੂੰ ਬਾਈ ਜੀ। ਦੋਸਤੋ ਇਹ ਵੀ ਮਾਝ ਤੁਹਾਨੂੰ ਦਿਖਾ ਦਿੰਦੇ ਆ, ਪੈਰ ਦੋਨੇ ਤੁਸੀਂ ਦੇਖ ਸਕਦੇ ਆ, ਬਿਲਕੁਲ ਗੁਲਾਬੀ ਵਾਈਟ ਰੰਗ ਹੈ। ਪੂਛ ਉੱਤੋਂ ਸ਼ੁਰੂ ਹੁੰਦੀ ਹੈ, ਚਿੱਟੀ ਪੂਛ ਆਉਂਦੀ ਹੈ, ਸਿੰਗ ਮੂੰਹ ਹੱਥਾ। ਦੋਸਤੋ ਜਦੋਂ ਇੱਧਰ ਨੂੰ ਮੁੜੂਗੀ ਮੱਝ ਉਦੋਂ ਤੁਸੀਂ ਦੇਖ ਲਓਗੇ, ਡਰਾਈ ਹੈ ਦੋਸਤੋ, ਦੇਖ ਸਕਦੇ ਆ। ਚੌਥੇ ਸੂਏ ਸੋਨਾ ਹੈ, ਡੇਢ ਮਹੀਨਾ ਸੂਨ 'ਚ, ਹਜੇ 45 ਦਿਨ ਦੋਸਤੋ ਇਹਦੇ ਰਹਿੰਦੇ ਆ, ਹੁਣ ਇਹ ਬਿਲਕੁਲ ਡਰਾਈ ਹੈ। ਚੰਗੀ ਮੱਝ ਹੈ, ਮਿਲਕਵੀਨ ਬਹੁਤ ਤਕੜੀ ਆਉਂਦੀ ਹੈ ਦੋਸਤੋ, ਜਿੰਨਾ ਕੁ ਦੇਖਣ 'ਚ ਦਿਸ ਰਿਹਾ। ਬਾਕੀ ਹਵਾਨਾ ਤਾਂ ਦੋਸਤੋ ਇਹਦਾ ਕਿਉਂਕਿ ਡਰਾਈ ਹੈ, ਉਹਦੇ ਕਰਕੇ ਸੁੱਕਿਆ ਹੋਇਆ, ਥਣ ਸੋਹਣੇ ਹੈ। ਮਿਲਕਵੀਨ ਤੁਹਾਨੂੰ ਜ਼ਰੂਰ ਮੈਂ ਦੋਸਤੋ ਇਹਦੀ ਦਿਖਾ ਦੂੰਗਾ, ਕਿਉਂਕਿ ਡਰਾਈ ਪਸ਼ੂ ਦੀ ਇਹੀ ਚੀਜ਼ ਦੇਖੀ ਜਾ ਸਕਦੀ ਹੈ। ਥਣ ਦੋਸਤੋ ਹੁਣ ਆਪਾਂ ਚੈੱਕ ਪਾਸ ਨਹੀਂ ਕਰ ਸਕਦੇ ਜੀ। ਬਾਕੀ ਦੁੱਧ ਇਹ ਵੀ ਚੰਗੇ ਵਾਲੀ ਦੱਸਦੇ ਆ ਬਾਈ ਜੀ ਹੋਰੀ। ਬਾਕੀ ਦੋਸਤੋ ਤੁਹਾਡੀ ਆਪਣੀ ਸੂਝ ਬੂਝ ਹੈ, ਜਿਹਨੇ ਪਸ਼ੂ ਖਰੀਦਣਾ। ਮਿਲਕਵੀਨ ਦੋਸਤੋ ਇੱਧਰੋਂ ਵੀ ਦੇਖ ਸਕਦੇ ਹੋ ਤੁਸੀਂ, ਮਿਲਕਵੀਨ ਦੋਨਾਂ ਪਾਸਿਆਂ ਤੋਂ ਬਹੁਤ ਤਕੜੀ ਆਉਂਦੀ ਹੈ। ਇੱਕ ਤਾਜ਼ੀ ਸੂਈ ਮੱਝ ਹੈ ਬਾਈ ਕੋਲ, ਕੱਟੀ ਦੋਸਤੋ, ਉਹਦੇ ਨਾਲ ਤੁਸੀਂ ਪਹਿਲਾਂ ਦੇਖ ਲਓ ਪੈਰ, ਹਾਲਾਂਕਿ ਇਹਦੇ ਬਲੈਕ ਹੀ ਹੈ, ਪਰ ਮੂੰਹ ਦੇ ਉੱਤੇ ਜਿਹੜਾ ਟੇਢਾ ਕੱਟ ਬਹੁਤ ਸੋਹਣਾ ਲੱਗਦਾ, ਦੇਖ ਸਕਦੇ ਹੋ ਦੋਸਤੋ। ਇਹਦੇ ਬਾਰੇ ਵੀ ਬਾਈ ਜੀ ਤੋਂ ਪੁੱਛ ਲੈਂਦੇ। 3 ਨੰਬਰ ਵਾਲੀ ਮੱਝ ਬਾਰੇ ਦੱਸੋ ਜੀ, 99 ਸੂਏ ਸੂਈ ਹੈ ਇਹ ਬਾਈ ਜੀ? ਪਹਿਲੇ ਸੂਏ ਸੂਈ ਹੈ। ਠੀਕ ਹੈ। ਇਹ ਬਾਦਸ਼ਾਹ ਦੀ ਕੋਈ ਧੀ ਹੈ, ਇਹ ਵੀ ਆਪਣੀ ਲਈ ਹੋਈ ਆਪਦੇ ਘਰ ਦੀ ਨੀਗੀ। ਠੀਕ ਹੈ। ਜਾਣੀ ਅੰਦਾਜ਼ਾ ਇਹ 14+2 ਦੇ ਦੂਗੀ। ਠੀਕ ਹੈ। ਰਾਤੀ ਸੂਈ ਹੈ ਇਹ 10 ਵਜੇ, ਹੁਣ ਖਾਲੀ ਕੀਤੀ ਵੀ ਹੈ ਸੁਬਾ। ਠੀਕ ਹੈ। ਦੁੱਧ ਨੂੰ ਇਹ ਬਹੁਤ ਚੰਗੀ ਨਿਕਲੂ, ਚਵਾਈ ਚ ਵੀ ਬਹੁਤ ਵਧੀਆ ਜੀ। ਠੀਕ ਹੈ। ਇਹਦਾ ਰੇਟ ਕੀ ਕਰ? ਇਹਦਾ ਰੇਟ 1,20,000 ਰੁਪਇਆ ਜੀ। 1,20,000। ਤੇ ਨਾਲ ਕੱਟੀ ਜਿਹੜੀ ਉਹ ਪਤਾ ਕਿਹੜੇ ਸਾਨ ਦੀ ਹੈ? ਨਹੀਂ ਬਾਈ ਜੀ, ਉਹ ਤਾਂ ਕੋਈ ਸਰਕਾਰੀ ਦੀ ਕਹਿੰਦੇ ਆ। ਠੀਕ ਹੈ। ਉਹ ਸਾਡਾ 507 ਦੀ ਹੋਵੇ, ਪਰ ਉਹਨਾਂ ਨੂੰ ਨਹੀਂ ਪੱਕਾ ਪਤਾ ਸਰਕਾਰੀ ਕੋਈ ਸਾਨ ਹੈ ਜੀ ਜੀ ਕੱਟੀ ਹੈ। ਠੀਕ ਹੈ। ਮਤਲਬ ਜੋ ਰਿਕਾਰਡ ਕੋਈ ਪ੍ਰੋਪਰ ਹੈ ਨਹੀਂ, ਪ੍ਰੋਪਰ ਰਿਕਾਰਡ ਇਹਦਾ ਹੈ। ਠੀਕ ਹੈ। ਦੋਸਤੋ ਝੋਟੀ ਪਹਿਲੇ ਸੂਏ ਸੂਈ, ਥਣ ਜਿਹੜੇ ਆ ਉਹ ਤੁਹਾਨੂੰ ਮੈਂ ਦਿਖਾ ਦਿੰਦਾ, ਵੇਖ ਸਕਦੇ ਆ ਹਵਾਨਾ, ਬਹੁਤ ਭਾਰਾ ਹਵਾਨਾ ਤਿਆਰ ਕੀਤਾ। 1,20,000 ਰੇਟ ਹੈ। ਕੱਦ ਕਾਠ ਦੋਸਤੋ ਹਾਲਾਂਕਿ ਦਰਮਿਆਨਾ ਹੈ, ਪਰ ਜਿਹੜਾ ਹਵਾਨਾ ਉਹ ਵੱਡੀਆਂ ਭਾਰੀਆਂ ਮੱਝਾਂ ਜਿੱਡਾ। ਕੱਟੀ ਤੁਸੀਂ ਦੇਖ ਲਓ ਦੋਸਤੋ, ਪੂਛ ਥੋੜ੍ਹੀ ਜਿਹੀ ਥੱਲੋਂ ਵਾਈਟ ਆਈ ਹੈ, ਬਾਕੀ ਜਿਹੜਾ ਮੂੰਹ ਮੱਥਾ ਦੋਸਤੋ ਉਹ ਸੋਹਣਾ ਹੈ, ਟੇਢਾ ਕੱਟ ਆਇਆ ਵਿਆ। ਪ੍ਰੋਪਰ ਰਿਕਾਰਡ ਹੈ ਨਹੀਂ ਗਾ ਕੱਟੀ ਦਾ, ਜਿਹੜਾ ਫਾਦਰ ਹੈ ਜਾਂ ਇਸ ਝੋਟੀ ਨੂੰ ਜਦੋਂ ਗੱਭਣ ਕਰਾਇਆ ਸੀ ਉਦੋਂ ਟੀਕਾ ਕਿਹੜਾ ਭਰਾਇਆ। ਥਣ ਹਵਾਨਾ ਦੋਸਤੋ ਇਹਦਾ ਤੁਸੀਂ ਦੇਖ ਸਕਦੇ ਹਾਂ, ਥਣ ਲੱਗਾ ਬਹੁਤ ਚੌੜਾ, ਤੁਸੀਂ ਦੇਖ ਸਕਦੇ ਹੋ ਦੋਸਤੋ ਬਿੱਥੀ ਥਣ ਦੀ। ਹਵਾਨਾ ਬਹੁਤ ਵੱਡਾ ਤਿਆਰ ਕੀਤਾ। ਕੱਦ ਦਾ ਅੰਦਾਜ਼ਾ ਦੋਸਤੋ ਤੁਸੀਂ ਬਾਈ ਜੀ ਹੋਰਾਂ ਨਾਲ ਜਦੋਂ ਤੁਰ ਰਹੀ ਹੈ ਉਹਦੇ ਤੋਂ ਲੱਗ ਜੂਗਾ, ਛੋਟੇ ਕੱਦ ਕਾਠ ਦੇ ਵਿੱਚ ਹੈ, ਬਾਹਲੀ ਉੱਚੀ ਲੰਬੀ ਨੀਗੀ, ਪਰ ਦੁੱਧ ਦੀ ਬਾਈ ਜੀ ਹੋਰੀ ਖਰੀ ਦੱਸਦੇ ਆ, ਦੁੱਧ ਦੇ ਦੱਸਦੇ ਆ ਵੀ 14 ਕਿਲੋ ਵਾਂਗੂ ਦੇ ਦੂਗੀ। ਬਾਕੀ ਇਹਦੇ ਥਣ ਵੀ ਦੋਸਤੋ ਦੱਸਦੇ ਆ, ਥਣ ਜਿਹੜਾ ਹੈਗਾ ਉਹ ਵੱਡਾ ਮੋਟਾ ਥਣ ਲੱਗਾ ਵਿਆ। ਬਾਕੀ ਨੀਲੀ ਰਾਵੀ ਨਸਲ ਦੀ ਇਹ ਖਾਸੀਅਤ ਰਹਿੰਦੀ ਹੈ, ਫਿਰ ਥਣ ਜਿਹੜਾ ਆਮ ਜਿਹੜੀਆਂ ਮੂਰਾ ਨਸਲ ਦੀਆਂ ਮੱਝਾਂ ਜਾਂ ਹੋਰ ਮੱਝਾਂ ਨਾਲੋਂ ਇਹਦਾ ਥੋੜ੍ਹਾ ਥਣ ਵੱਡਾ ਹੀ ਰਹਿੰਦਾ। ਸੋ ਚੰਗੀ ਝੋਟੀ ਹੈ ਵੀ, ਦੁੱਧ ਵੀ ਬਾਈ ਜੀ ਪੂਰਾ ਦੱਸਦੇ ਆ, ਮਗਰ ਕੱਟੀ ਆ ਦੋਸਤੋ। ਅਤੇ ਇਹਨਾਂ ਤੋਂ ਬਿਨਾਂ ਇੱਕ ਛੋਟੀ ਕੱਟੀ ਆ ਬਾਈ ਜੀ ਕੋਲ, ਉਹਦੇ ਬਾਰੇ ਵੀ ਇਹਨਾਂ ਤੋਂ ਡਿਟੇਲ ਪੁੱਛ ਲੈਂਦੇ ਹਾਂ। ਸੋਹਣੀ ਕੱਟੀ ਹੈ, ਜੇ ਕੋਈ ਵੀਰ ਕਮੈਂਟ ਤੁਸੀਂ ਕਾਫੀ ਕਰਦੇ ਹਾਂ ਨੀਲੀ ਰਾਵੀ ਕੱਟੀ ਵਾਸਤੇ, ਤਾਂ ਤੁਹਾਨੂੰ ਇਹ ਕੱਟੀ ਜ਼ਰੂਰ ਦਿਖਾ ਦਿੰਦਾ ਮੈਂ। ਪਹਿਲਾਂ ਕੱਟੀ ਦੋਸਤੋ ਦਿਖਾ ਦਿੰਦਾ, ਡਿਟੇਲ ਬਾਅਦ 'ਚ ਪੁੱਛ ਦੂੰਗਾ। ਪੂਛ ਵਾਈਟ ਹੈ, ਪੈਰ ਦੋਨੇ ਦੋਸਤੋ ਤੁਸੀਂ ਦੇਖ ਲਓਗੇ ਦੋਨਾਂ 'ਤੇ ਨਿਸ਼ਾਨ ਵਾਈਟ ਹੈਗੇ ਆ। ਮੂੰਹ ਮੱਥਾ ਦੋਸਤੋ ਤੁਹਾਡੇ ਸਾਹਮਣੇ ਆ, ਇਹਦਾ ਅੱਖਾਂ ਦੋਨੇ ਬਹੁਤ ਸੋਹਣੀਆਂ। ਇਹਦੇ ਬਾਰੇ ਵੀ ਪੁੱਛ ਦਿਓ, ਦੱਸੋ ਜੀ ਇਹ ਕੱਟੀ ਬਾਰੇ ਜੀ। ਇਹ ਕੱਟੀ ਦੀ 11 ਮਹੀਨੇ ਉਮਰ ਹੈ ਜੀ। ਠੀਕ ਹੈ। ਇਹਦੀ ਮਾਂ ਦਾ 16+ ਦਾ ਰਿਕਾਰਡ ਹੈ। ਠੀਕ ਹੈ। ਹਾਂਜੀ ਹਾਂਜੀ। ਤੇ ਹੁਣ ਥੋੜੀ ਜਿਹੀ ਲਿਸੀ ਜ਼ਰੂਰ ਹੈਗੀ ਹੈ। ਠੀਕ ਹੈ। ਉਦਾਂ ਬਲੱਡ ਲਾਈਨ ਚੰਗੀ ਹੈ। ਠੀਕ ਹੈ। ਇਹ ਇਹਦਾ ਪ੍ਰੋਪਰ ਜਿਹੜਾ ਹੈਗਾ ਹੈ ਇਹ ਹੈਗੀ ਆਪਣੇ ਕੋਹਿਨੂਰ ਦੀ ਹੋਈ ਹੈ ਕੱਟੀ ਜੀ। ਕੋਹਿਨੂਰ ਝੂੜ ਚੱਕ ਵਾਲੀ ਜੀ। ਹਾਂਜੀ ਹਾਂਜੀ। ਠੀਕ ਹੈ। ਗਾਂ ਇਹਦੀ ਮਾਂ ਆਪਣੇ ਕੋਲ ਸੀ, ਬਾਦਸ਼ਾਹ ਦੀ ਸੀ। ਠੀਕ ਹੈ। ਤੇ ਇਹਦਾ ਕੀ ਰੇਟ ਕਰਦੇ ਹੋ? ਇਹਦਾ 30,000 ਰੁਪਇਆ ਜੀ। 30,000 ਰੁਪਇਆ। ਖੋਲ ਨਹੀਂ ਵੀਰੇ, ਇਹਨੂੰ ਵੀ ਤੋੜ ਕੇ ਦਿਖਾ ਦੇ ਦੋਸਤੋ। ਕੱਟੀ ਦੇਖ ਲਓ, ਥੋੜ੍ਹੀ ਜਿਹੀ ਲਿੱਸੀ ਜ਼ਰੂਰ ਹੈ, ਸੰਭਾਲ ਕਰਨ ਵਾਲੀ ਹੈ। ਬਾਕੀ ਜੋ ਇਹਦਾ ਸਟਰਕਚਰ ਹੈ ਉਹ ਸਾਰਾ ਕੁਛ ਤੁਹਾਡੇ ਸਾਹਮਣੇ ਹੈ। ਮੂੰਹ ਮੱਥਾ ਤੁਸੀਂ ਦੇਖ ਰਹੇ ਹੋ ਦੋਸਤੋ, ਸਿੰਗ ਬਿਲਕੁਲ ਖੁੰਡਾ ਕਰੂਗੀ, ਛੋਟਾ ਸਿੰਗ ਰੱਖੂਗੀ ਇਹ। ਬਾਕੀ ਜੋ ਚੀਜ਼ ਹੈ ਦੋਸਤੋ ਤੁਹਾਡੇ ਸਾਹਮਣੇ ਹੈ, ਜਦੋਂ ਤੋਰ ਲਾਂਗੇ ਉਹਦੇ 'ਚ ਥੋੜ੍ਹੀ ਜਿਹੀ ਇਹਦੀ ਚਾਲ ਤੁਹਾਨੂੰ ਜ਼ਰੂਰ ਦਿਸ ਜੂਗੀ। ਬਾਕੀ ਜਿਹੜਾ ਛੋਟਾ ਪਸ਼ੂ ਆ ਉਹਨੂੰ ਬਾਹਲਾ ਲੰਬਾ ਤੋਰ ਕੇ ਦਿਖਾਉਣ ਦੀ ਕੋਈ ਲੋੜ ਨਹੀਂ ਹੁੰਦੀ। ਇਹਨੇ ਨਾਲ ਤੁਹਾਨੂੰ ਇਹਦੇ ਅੰਗ ਪੈਰਾਂ ਦਾ ਅੰਦਾਜ਼ਾ ਦੋਸਤੋ ਹੋ ਜਾਂਦਾ ਵੀ ਇਹ ਕਿੱਦਾਂ ਤੁਰਦੀ ਹੈ, ਕਿੱਦਾਂ ਦੀ ਇਹ ਤਿਆਰ ਹੋ ਜੂਗੀ ਅੱਗੇ ਜਾ ਕੇ, ਉਹ ਤੁਸੀਂ ਵੀਡੀਓ 'ਚੋਂ ਦੇਖ ਲੈਣਾ। ਬਸ ਮੋੜ ਲਾ ਬਾਈ। ਥਣ ਦੋਸਤੋ ਬਿੱਥੀ 'ਤੇ ਹੈ। ਬਾਕੀ ਜਿਹੜੇ ਵੀਰ ਨੇ ਖਰੀਦਣੀ ਆ ਕੇ ਜ਼ਰੂਰ ਦੇਖੇ, ਆਪਦੀ ਪਸੰਦ ਕਰੇ, ਕੋਈ ਵੀ ਚੀਜ਼ ਦੋਸਤੋ ਲੈਣੀ ਹੈ
ये हमेशा जिंदगी रूल बना लो भी आप जाके देखो आपदियां अखां नाल तसली करो, क्योंकि जो आप कोई पशु या कोई चीज़ तसली करके खरीदते हैं तो वो ते विश्वास रहिंदा है। जो एक अद्धा दिन थोनू दोस्तों कोई किसी गलों खराब भी कर दी है तो फिर भी थोड़ा विश्वास बनया हुंदा, क्योंकि तुसीं उस चीज़ नू तसली करके खरीदया हुंदा। सो आपकी पूरी तसली दे नाल कोई भी पशु खरीदना खरीदो। वेचण वाले वीरां नू भी बेनती है भी कोशिश करो नकद वेचण दी, किसी कोल छड्डण ना जाओ, आपके किले तो पशु खिलाओ, पैसे नकद गिण के उस तों बाद च पशु वेचो। सो दोस्तों ये पशु तुहानू किवें दे लगे कमेंट करके जरूर दस्यो। बाकी जे किसी वीर ने नीली रावी नसल दे कोई भी पशु इन्हां चों खरीदना है तो तुसीं बाई जोरां नू कॉल कर सकदे, नंबर इन्हां दा जिहड़ा ओह स्क्रीन उत्ते लगा है। धन्यवाद दोस्तों वीडियो देखने लई।